साधे हुंदे न्यारे ने जग नालो विच खाक दे मोती खलार दिंदे साध हो जन पूरे दयाल जिसते दुध पुत ते पदमणी नाल दिंदे साधु फल लौंदे उन्ना बूटियां नू ते बूटे मुढ़ तों जेड़े कंडे खार जांदे बड़ी सिंगा की शेर उचारने ने ते साधु डुबदियां दे बेड़े तार दिंदे ते साधु डुबदियां दे बेड़े तार दिंदे तेरे दारिया के अरज़ा गुजारिए नाम बिना साडे ते करज पारिए नाम बिना साडे ते करज पारिए कन्नी जट वांगू बेड़े बन्ने ला दियो बंदगी दी खैर साडी चोली पा दियो बंदगी दी खैर साडी चोली पा दियो तेरे दारी आके अर्ज गुजारिए नाम बिना साडे ते करज पारिए नाम बिना साडे ते करज पारिए कन्नी जट वांगू बेड़े बन्ने ला दियो बंदगी दी खैर साडी चोली पा दियो बंदगी दी खैर साडी चोली पा दियो स्वास स्वास मुखों वाहिगुरु चितारिए मेहर हो जा तेरी कद भी न हारिए मेहर हो जा तेरी कद भी न हारिए बेड़ा डोले सागरच बन्ने ला दियो बंदगी दी खैर साडी चोली पा दियो सैया बंदगी दी खैर साडी चोली पा दियो ओ मधुमक्खी चूसे जो गुलाबी फल नू बख्श दियो गुरु जी साथो होई पोलनू बख्श दियो गुरु जी साथो होई पोलनू मधुमक्खी चूसे जो गुलाबी फलनू बख्श दियो गुरु जी साथो होई पोलनू बख्श दियो गुरु जी साथो होई पोलनू साथ ते टिका दियो बंदगी दी खैर साडी चोली पा दियो बंदगी दी खैर साडी चोली पा दियो नदर सवली साथ ते टिका दियो बंदगी दी खैर साडी चोली पा दियो बंदगी दी खैर साडी चोली पा दियो सच वाला सही रस्ता वखा दियो दया प्यार करना सानू सिखा दियो दया प्यार करना सानू सिखा दियो ले पटकी हाँ अपने बना लियो
बंदगी दी खैर साडी चोली पा दियो, बंदगी दी खैर साडी चोली पा दियो। मत थोड़ी बोलने दा ढंग आ जावे, क्रोधया कंठ च मिठास आ जावे, क्रोधया कंठ च मिठास आ जावे। सुते हुए साडे पाग जी जगा दियो, बंदगी दी खैर साडी चोली पा दियो, बंदगी दी खैर साडी चोली पा दियो। वाहे गुरु हो, वाहे गुरु, वाहे गुरु मुखों गावीए, तेरा दार छाटे के ना किते जावीए, तेरा दार छाटे के ना किते जावीए। जिंदगी दी बाजी हर दी जिता दियो, बंदगी दी खैर साडी चोली पा दियो। सैया बंदगी दी खैर साडी चोली पा दियो। हीरे देवी एक करो उपकार जी, कविता दी खेड़ जावे गुलजार जी, कविता दी खेड़ जावे गुलजार जी। हीरे देवी एक करो उपकार जी, कविता दी खेड़ जावे गुलजार जी, कविता दी खेड़ जावे गुलजार जी। मन्ना दल जीत चरना न लानियो, बंदगी दी खैर साडी चोली पा दियो, बंदगी दी खैर साडी चोली पा दियो। वाहिगुरु पतत पावन भगत वच्छल, कृपा निधान सर्व कला समर्थ, कोट ब्रह्मंडा दे मालक जुगो जुग अटल सतगुरु, धन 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 सतगुरु साहिब श्री ग्रंथ साहिब जी महाराज जी दी पावन पवित्र हजूरी वे जुड़ बैठी, दूर दराज तो पहुंच करके साध संगत जो सालाना समागम गुरु मान्यो ग्रंथ अते इस दे नाल नाल धन धन बाबा आनंद सिंह साहब जी जिन्हां दे 150 साल जन्म दिहाड़े नूं समर्पित जो अज छेवें रोज रात्रि दे आखरी दीवान दीआं हाजरियां भारियां साध संगतां जो कि संत बाबा प्रताप सिंह जी जिन्हां दे योग उपराले सदका आप सत संगतां दे सहयोग दे नाल इह सत रोजा समागम बहुत प्यार सत्कार सहित हर साल दी तरह मनाया जा रहा है। जो आप समुचियां साध संगतां सतगुरां दे पावन चरणां विच नतमस्तक हो करके तन मन दीआं हाजरियां लवा के हर जस सरवण करके अपने जीवन दीआं घड़ियां दा लाहा लै रहे हो, आओ महापुरखां वल लगे हुक्म अनुसार कुछ समां आप सिख संतां दी गुर इतिहास द्वारा सेवा करन दा सुभाग समां बख्श होया है। उस तो पहला इतिहास दी लड़ी नूं आरंभ करिए, दासां दी अते अपनी हाजरी
गुरु चरना चलवाओ बड़े प्यार सतकार सहित दोवें हाथ जोड़ के सतगुरां नूं सीस झुका के गज के आखो जी वाहेगुरु जी का खालसा खालसा वाहेगुरु जी की फतेह। अज आपां बड़े प्यार इस समागम विच हाजरियां भरदे हुए धन धन बाबा आनंद सिंह साहिब जी दे गुण सत्कार जो बाबा अमरजीत सिंह जी पासों बड़े प्यार सत्कार आपां सरवण कर रहे सी उन्हां महापुरखां दी कितनी देण है संसार नूं जो इस संसार ते आए जिवें बाणी दा फरमान है जन्म मरण दोहूं मैं नाहीं जन पर उपकारी आए जी दान दे भगती लाइन हर स्यो लैन मिलाए ऐसे मनुख इस संसार ते आप जपहें अवर है नाम जपावें आप उस अकाल पुरख वाहिगुरु दा सिमरन करदे ने ते संगतां नूं नाम जपाउंदे ने। उन्हां दे इतिहास विच्चों मैं कुछ तरकियां आप सिख संगतां नाल सांझियां करके खिमां दे जच हो जाणा। उस तों पहलां मैनूं हुक्म लगे है एक कविता आप सिख संगतां दे सन्मुख रखण दा जो कविता दा सरलेख है पाए के प्रेम दीआं डोरियां रब तो कराउंदे साधुकार ऐसे मनुख ऐसे साधु ऐसे महात्मा ऐसे महापुरख जिहड़े उस नूं सिमरन करके पा लैंदे ने प्रेमा भगती दे नाल उस परमेश्वर नूं प्राप्त कर लैंदे ने ओह किवें फिर कार करवाउंदे ने इह प्रतख नूं प्रमाण की है। आपां गुरबाणी विच याद करदे हाँ पढ़दे हाँ भगत धन्ना जी दी बाणी जिन्हां ने ऐसा प्रेम उस अकाल पुरख वाहिगुरु नाल पाया ठाकुर दे नाल ऐसी प्रेमा भगती होई ऐसा प्रेम बनिया जो कि 16 पहर भुखण भाणे उस परमेश्वर नूं याद करदे रहे कि पहला आके प्रसाद छको ते फिर मैं छकांगा ते परमेश्वर नूं प्रगट होना पिया ते जदों प्रगट होए ते प्रभु ने पुछ कीती दस धनिया तेरा काज की है जो कहेगा तेरा सवार देवांगा ते भगत धन्ने ने फिर कि क्यारे भी मुड़वाए किते गवां भी चरवाईयां किते खेतां नूं पानी भी लवाया खूह भी चलवाया ये प्रेमा भगती है प्रेम दीआं डोरियां विच बन्ह के परमेश्वर नूं ਉਹ ਸਾਧੂ ਜਨ ਕਾਰ ਕਹਿੰਦੇ ਆਓ ਪਿਆਰ ਸਤਿਕਾਰ ਸਾਹਿਬ ਆਪਾਂ ਇੱਕ ਕਵਿਤਾ ਸਰਵਣ ਕਰੀਏ ਇਹ ਉਹ ਬਿੰਤੀ ਜਾਂਦੀ ਹੈ ਬਚਨ ਕਮਾਏ ਜਿਨ੍ਹਾਂ ਗੁਰੂ ਦੇ ਬਚਨ ਕਮਾਏ ਜਿਨ੍ਹਾਂ ਗੁਰੂ ਦੇ ਜਿੱਤ ਲੈਣੇ ਪੰਜੇ ਹੀ ਵਕਾਰ ਪਾਈ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣੇ ਸਾਧੂਕਾਰ ਪਾਈ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣੇ ਸਾਧੂਕਾਰ ਬਚਨ ਕਮਾਏ ਜਿਨ੍ਹਾਂ ਗੁਰੂ ਦੇ ਬਚਨ ਕਮਾਏ ਜਿਨ੍ਹਾਂ ਗੁਰੂ ਦੇ ਜਿੱਤ ਲੈਣੇ ਪੰਜੇ ਹੀ ਵਕਾਰ ਪਾਈ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣੇ ਸਾਧੂਕਾਰ ਪਾਈ ਕੇ ਪ੍ਰੇਮ ਦੀਆਂ ਡੋਰੀਆਂ ਰੱਬ ਤੋਂ ਕਰਾਉਣੇ ਸਾਧੂਕਾਰ ਆਤਮਾ ਬਣੇਗੀ ਪਰਮਾਤਮਾ ਗੁਰੂ ਦੀ ਕਸੌਟੀ ਜਿਹੜੀ ਸਹਿ ਗਈ ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ ਉਸ ਨੂੰ ਲਕਾਈ ਸਾਰੀ ਕਹਿ ਗਈ ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ ਉਸ ਨੂੰ ਲਕਾਈ ਫਿਰ ਕਹਿ ਗਈ ਸਦਾਈ ਉਹ ਜੱਗ ਵਿੱਚ ਜੀਵਦੇ ਸਦਾਈ ਉਹ ਜੱਗ ਵਿੱਚ ਜੀਵਦੇ
मनाता ही लैने जिड़े मार पाए के परी मदिया डोरिया रब तो कराउने साधु कार पाए के परी मदिया डोरिया रब तो कराउने साधु कार सारा दिन बंदगी कमावंदे पैण नैणी नींदरण रात चौंकड़े सजा के गाण कीरती कर इशनान पर भात चौंकड़े सजा के गाण कीरती कर इशनान पर भात नाम दान कदे भी ना मुकदा खांदा रहे सारा संसार पाए के परी मदियां डोरियां रब तो कराउने साधु कार पाए के परी मदियां डोरियां रब तो कराउने साधु कार अन्ना जी दी पावना पछाण के ठाकुर दर्श देने आया सी होके पर तख भोग लावंदा लस्सी दा कटोरा मुनु लाया सी होके पर तख भोग लावंदा लस्सी दा कटोरा मुनु लाया सी पानी वाले नक्के फेर मोड़दा पानी वाले नक्के फेर मोड़दा मच्छियां ते गाइयां रिया चार पाए के परी मदियां डोरियां रब तो कराउने साधु कार पाए के परी मदियां डोरियां रब तो कराउने साधु कार भईका गोर जंट सिंह लिखे की वेद वीणा महिमा ताई जान दे हीरा संग लै सर ताज नू ठाकुर दे गुणा नू बयान दे हीरा संग लै सर ताज नू ठाकुर दे गुणा नू बयान दे लज्जा रख लवे गुरु आप ही लज्जा रख लवे गुरु आप ही कबीरे कावणु शिंगार पाए के परी मदियां डोरियां रब तो कराउने साधु कार पाए के परी मदियां डोरियां रब तो कराउने साधु बचन कमाए जिन्ना गुरु दे बचन कमाए जिन्ना गुरु दे जित लैने पंजे ही वकार पाए के परी मदियां डोरियां रब तो करोड़ साधुकार पाए के परी मदियां डोरियां रब तो करोड़ साधुकार बचन कमाए जिन्ना गुरु दे जित लैने पंजे ही वकार आपां सरवण कर रहे सां बाबा महाहरनाम सिंह जी दे बचन बाबा नंद सिंह जी नूं जदों बचन होया कि कितना ते सिमरन चलदा है सरवण कीता ना कि 22 घंटे सिमरन चलदा 2 घंटे आराम कर दे ते महापुरखां दा बचन होया कि 2 घंटियां दा लेखा फिर असी देंगे जां तुसी दिओगे इन्ने च ही ज्ञान हो गया ते फिर अठे पहर सिमरन जारी कर दिता अठे पहर 24 घंटे यह बचन कमाउणा बचन मनना ते जिहड़ा गुरु दा बचन कमा लैंदा ओह फिर अज साडे अंदर पंज वकार ने काम क्रोध लोभ मोह अहंकार इन्हां ते फिर ओह मनुख जित प्राप्त कर लैंदा इन्हां पंजां नूं फिर मार लैंदा ਇਹ ਪੰਜ ਫਿਰ ਸਰ ਤੇ ਭਾਰੂ ਨਹੀਂ ਹੁੰਦੇ ਕਿਉਂਕਿ ਬਚਨ ਕਮਾਏ ਹੁੰਦੇ ਨੇ ਗੁਰੂ ਦੇ ਤੇ ਗੁਰੂ ਦੇ ਬਚਨ ਕਮਾਉਣ ਵਾਲਾ
उस परमेश्वर के दर से स्थान प्राप्त कर लेंदा है, ब्रह्म ज्ञान प्राप्त कर लेंदा है। ऐसे महान हस्ती महापुरख संत बाबा धन धन बाबा आनंद सिंह साहब जी जिन्हों का जन्म लुधियाने के लागे जगराओं जिले के शेरपुर नगर, पिता जी जय सिंह जी ते माता सदा कौर जी की कुख नूं भाग लगा के संसार से आना किया। ये छोटा जिहा परिवार है, छोटा जिहा घराणा है। घराणे उदों वड्डे बन जांदे ने जदों घर दे विच कोई रब दा प्यारा जन्म लै लैंदा है। ओ रब्बी रूह दा जदों अवतार होया है, जिन्हां ने सारे संसार दे विच बड़ा प्यार वंडिया है, प्यार दित्ते है, नाम बाणी नाल जुड़े ने, सिमरन कीता है, ते अवरां नूं होरनां नूं नाम जपाउणा कीता है, कई भुल्ले दे भटके हो लोकां नूं सिद्धे मार्ग ते पा के गुरु नानक दा साडा उपदेश देना कीता है। आओ उन्हां महापुरखां दे आगमन दिहाड़े दीआं खुशियां अंदर इस संसार ते जदों आए ने उन्हां ने प्रथाए इह कविता बड़े प्यार नाल सरवण करिए जी। तन माता है जिन्ना दी कुख सफली जन्म धार के कीती महात्मा ने, उच्ची शान संसार दी जिन्ना करनी विगड़े लोक बनाउणे धर्मात्मा ने। पूजन योग धरती हो गई शेरपुर दी, महापुरख बन जिथे अवतार आए, वंडन नाम दा रूप बाबा आनंद सिंह जी, जन्म धार के बिच संसार आए। माता दे जिन्ना दी कुख सफली जन्म धार के कीती महात्मा ने, उच्ची शान संसार दी जिन्ना करनी विगड़े लोक बनाउणे धर्मात्मा ने। पूजन योग हो गई धरती शेरपुर दी, महापुरख बन जिथे अवतार आए, वंडन नाम दा रूप बाबा आनंद सिंह जी, जन्म धार के बिच संसार आए। करन दूरी उदासियां पाप दियां महापुरख लैके रब्बी नूर आए, गमियां नसियां खुशियां ने मैं कवंडी लैके नाम खुमारी सरूर आए। मान देना जिन्ना पूरा निम्रता नूं तक्कण होवें दा जदों बुखार आए, वंडन नाम दा रूप बाबा आनंद सिंह जी, जन्म धार के विच संसार आए। सत संगी बनाना सी संगियां नूं नाम बाणी दा सच्चा उपदेश करके, परमा विचों कढ़ देणगे वहिमियां नूं प्यारे नानक निरंकारी दा वेश करके। देणा आसरा दे सहारियां नूं गमियां दूर करन गम खार आए, वंडन नाम दा रूप बाबा आनंद सिंह जी, जन्म धार के बिच संसार आए। पहुंच जिन्ना दी ऐसी दरगाह ती कर, पहुंच जिन्ना दी ऐसी दरगाह ती कर, आए जग ते आप मला बन के धर्म कर्म सिखाउणगे जग ताई, पुरशां लई आए उत्साह बन के। तन बुद्ध मन मुक्तां दा पंज तत्तों जिहदे विच बै आप निरंकार आए, वंडन नाम दा रूप बाबा आनंद सिंह जी, जन्म धार के विच संसार आए। प्रभु प्यार दे विच गुलतान रहिंदे मस्त शब्द विच बेपरवास, वाहिगुरु सास गिरास विसार देना सच खंड दा दस दे रासियो। पंजा डाकुआ दा जिन्ना नास करना ऐसी ज्ञान दी लैके तलवार आए, वंडन नाम दा रूप बाबा आनंद सिंह जी, जन्म धार के विच संसार आए। पंजा वकारा नूं जिन्हां ने
मार के उस परमेश्वर नूं पाणा ओ ऐसा हथियार ऐसी तलवार हाथ च लैके बाबा नानक सिंह संसार ते आए ने नाम खमारी वंडन वास्ते बड़े प्यार वाली रूह है जो जो उम्र वड्डी हुंदी है त्यों त्यों बाणी दा अभ्यास वधदा जांदा बाणी नाल जुड़े होए ने गुरु नानक दी बाणी पढ़दे ने धन श्री गुरु ग्रंथ साहिब पातशाह महाराज जी नाल जुड़े ने गुरुद्वारा साहिब जाना ने पक्का रखना है किसे वक्त भी समा खुझाना नहीं गुरु दरबार में जरूर जाना है और गुरु घर दे प्रेमियों नाल संग करना रब्बी रूहां दे नाल मिलाप रखना जिवें कोई वड्डिया ने महापुरखा ने कोई वचन दसना उस वचन दे पालना करना उस वचन नूं अपने हिरदे विच वसाउणा ओते पालन करना उस वचन ते चलना गुरबाणी नाल जुड़ के रहन वाली ऐसी रब्बी रूह इस संसार ते चल के आई वड्डी उम्र होई जिथे अज गुरदा साहब श्री नानक नानक कलेरां साहब है इतिहास कहिंदा कि इह धरती जिहड़ी है एक उजाड़ बियाबान है जिथे बाबा जी ने जाके डेरा लाउणा कीता ते जदों इत्थे जाके डेरा लाउंदे ते उस जिहड़ी झुग्गी तैयार करदे उत्थे कुटिया तैयार करदे ते दसदे कि जदों उत्थों चले जाणा ਕਿਸੇ ਪਾਸੇ ਜਾਣ ਦਾ ਮਨ ਬਣਾਉਣਾ ਤੇ ਉਸ ਕੁੱਲੀ ਨੂੰ ਅੱਗ ਲਾ ਦੇਣੀ ਖਤਮ ਕਰ ਦੇਣਾ ਢਾਹ ਢੇਰੀ ਕਰ ਦੇਣੀ ਜੋ ਫਿਰ ਆਉਣਾ ਫਿਰ ਬਣਾ ਲੈਣੀ ਕੁੱਲੀ ਤੇ ਫਿਰ ਉੱਥੇ ਬੈਠ ਕੇ ਭਜਨ ਬੰਦਗੀ ਕਰਨਾ ਨਾਮ ਸਿਮਰਨ ਨਾਲ ਜੁੜੇ ਰਹਿਣਾ ਬਹੁਤ ਸਾਰੇ ਮਹਾਂਪੁਰਸ਼ਾਂ ਦੇ ਨਾਲ ਮਿਲਾਪ ਹੋਣਾ ਅੱਜ ਜੋ ਰਾਜਾ ਸਾਂਸੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਬਣਿਆ ਹੋਇਆ ਹੈ ਇੱਥੇ ਇੱਕ ਮਹਾਂਪੁਰਖਾਂ ਦਾ ਅਸਥਾਨ ਹੈ ਸੰਤ ਬਾਬਾ ਜਵੰਦ ਸਿੰਘ ਜੀ ਜਿਹਨਾਂ ਦਾ ਬਹੁਤ ਵੱਡਾ ਸਥਾਨ ਹੈ ਬੜੀ ਮਾਨਤਾ ਹੈ ਉਹ ਸੰਤ ਬਾਬਾ ਜਵੰਦ ਸਿੰਘ ਜੀ ਦੇ ਨਾਲ ਮਿਲਾਪ ਹੋਏ ਹੈ ਇਹ ਦੋਵੇਂ ਰੂਹਾਂ ਮਿਲੀਆਂ ਇਕੱਠੇ ਬੈਠ ਕੇ ਸਿਮਰਨ ਕਰਨਾ ਜਾਪ ਕਰਨਾ ਪਿਆਰੇ ਦੇ ਗੁਣ ਗਾਣੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਨਾ ਤੇ ਇਦਾਂ ਕਰਦਿਆਂ ਕਰਦਿਆਂ ਸਮਾਂ ਆਇਆ ਜਦੋਂ ਸਾਰਾ ਗੜੀ ਦੀ ਉਸ ਇਲਾਕੇ ਵਿੱਚ ਗੁਰਦੁਆਰਾ ਗੁਰਧਾਮ ਦੇ ਵਿੱਚ ਜਾ ਕੇ ਫਿਰੋਜ਼ਪੁਰ ਦੇ ਇਲਾਕੇ ਵਿੱਚ ਜਾ ਕੇ ਜਾ ਡੇਰਾ ਕੀਤਾ ਕਹਿੰਦੇ ਕਿ ਰੋਜ਼ ਪ੍ਰਸ਼ਾਦ ਤਿਆਰ ਕਰਦੇ ਪ੍ਰਸ਼ਾਦ ਤਿਆਰ ਕਰਦੇ ਸ਼ਕਲ ਤੋਂ ਪਹਿਲਾਂ ਪ੍ਰਸ਼ਾਦ ਦਾ ਬਣਿਆ ਹੋਏ ਪ੍ਰਸ਼ਾਦ ਦਾ ਥਾਲ ਤਿਆਰ ਕਰਕੇ ਉਸ ਨੂੰ ਪਿਆਸ ਤਾਸ ਢੱਕ ਕੇ ਸਾਹਮਣੇ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਚਰਨਾਂ ਦੇ ਵਿੱਚ ਅਰਦਾਸ ਕਰਨੀ ਸਤਿਗੁਰੂ ਕਿਰਪਾ ਕਰੋ ਪ੍ਰਸ਼ਾਦ ਦਾ ਥਾਲ ਤਿਆਰ ਹੈ ਆ ਜੀ ਭੋਗ ਲਾਵੋ ਭੋਗ ਲੱਗਿਆ ਸੀਤ ਪ੍ਰਸ਼ਾਦ ਸਾਧ ਸੰਗਤ ਵੀ ਵਰਤੇ ਇਹ ਅਰਦਾਸ ਕਰਨੀ ਕਰਦਿਆਂ ਕਰਦਿਆਂ ਸਮਾਂ ਲੰਘਦਾ ਗਿਆ ਸਿਮਰ ਨਾਲ ਮਨ ਜੁੜਿਆ ਹੋਇਆ ਹੈ ਇੱਕ ਦਿਨ ਦੋਹਾਂ ਦੇ ਮਨ ਵਿਚਾਰ ਆਈ ਧੰਨ ਧੰਨ ਬਾਬਾ ਨਾਨਕ ਸਿੰਘ ਸਾਹਿਬ ਜੀ ਔਰ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦੇ ਮਨ ਵਿੱਚ ਵਿਚਾਰ ਆਈ ਇਹ ਆਪਾਂ ਰੋਜ਼ ਪ੍ਰਸ਼ਾਦ ਕਰਦੇ ਹਾਂ ਥਾਲ ਤਿਆਰ ਕਰਕੇ ਤੇ ਅਰਦਾਸ ਕਰ ਲੈਂਦੇ ਹਾਂ ਬਚਨ ਕਹਿ ਕੇ ਭੋਗ ਲਵਾ ਲੈਂਦੇ ਕਿਉਂ ਨਾ ਹੋਵੇ ऐसा मन बनाइए ऐसी भावना बनाइए कि जो गुरु नानक पातशाह महाराज आप आन के भोग लाण प्रत्यक्ष रूप दे विच आके भोग लाण ते फिर सीत प्रसाद छकिया जाए कहिंदे प्रसादा तैयार होया थाल परोसिया गया मन जोड़ लिया गुरु नानक पातशाह चरणा दे विच सतगुरु कृपा करो प्रत्यक्ष रूप दे विच आके तुसी भोग लाओ ਇਹਨੇ ਸਾਰਾ ਦਿਨ ਬੀਤ ਗਿਆ ਥਾਲ ਨੂੰ ਭੋਗ ਨਾ ਲੱਗਿਆ ਫਿਰ ਪ੍ਰਸ਼ਾਦ ਤਿਆਰ ਕੀਤਾ ਆਪ ਵੀ ਨਹੀਂ ਛਕਿਆ ਫਿਰ ਸੁੱਚਾ ਭੋਜਨ ਤਿਆਰ ਕੀਤਾ ਥਾਲ ਪਰੋਸਿਆ ਗਿਆ
ਬੇਨਤੀਆਂ ਕਰਦੇ ਨੇ, ਅਰਦਾਸਾਂ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਰਨਾਂ ਦੇ ਵਿੱਚ, ਸਤਿਗੁਰੂ ਆਓ ਭੋਗ ਲਾਓ। ਕਹਿੰਦੇ ਥਾਲ ਨੂੰ ਭੋਗ ਨਾ ਲੱਗਿਆ। ਇਸੇ ਤਰ੍ਹਾਂ 6 ਦਿਨ ਬਤੀਤ ਹੋ ਗਏ, 6 ਦਿਨ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪ੍ਰਤੱਖ ਰੂਪ ਵਿੱਚ ਆ ਕੇ ਭੋਗ ਲਗਾਇਆ ਤੇ ਨਾ ਇਹਨਾਂ ਗੁਰੂ ਪ੍ਰੇਮੀਆਂ ਨੇ ਆਪਣੇ ਮੁੱਖ ਵਿੱਚ ਭੋਜਨ ਪਾਇਆ। 6 ਦਿਨ ਭੁੱਖੇ ਤਿਹਾਏ ਰਹਿ ਕੇ ਇਹ ਬੇਨਤੀਆਂ ਕਰਦੇ ਰਹੇ ਤੇ 7ਵੇਂ ਦਿਨ ਜਦੋਂ ਭੋਜਨ ਤਿਆਰ ਕੀਤਾ, ਪ੍ਰਸ਼ਾਦ ਦਾ ਥਾਲ ਸਜਿਆ, ਅਰਦਾਸ ਕਰਦੇ ਸਤਿਗੁਰੂ ਕਿਰਪਾ ਕਰਿਓ ਸਾਡਾ ਮਨ ਬਣਿਆ ਰਹੇ, ਤੁਸੀਂ ਕਿਰਪਾ ਕਰੋ ਸਾਕਸ਼ਾਤ ਰੂਪ ਦੇ ਵਿੱਚ ਪ੍ਰਤੱਖ ਦਰਸ਼ਨ ਦੇ ਕੇ ਇਸ ਥਾਲ ਨੂੰ ਭੋਗ ਲਗਾਉਣਾ ਕਰੋ ਤਾਂ ਕਿ ਸਾਡੀ ਜਿਹੜੀ ਮਨ ਦੀ ਭਾਵਨਾ ਇੱਛਾ ਜਿਹੜੀ ਇਹ ਪੂਰਨ ਹੋਵੇ। ਇਹ ਬਚਨ ਕਰਦੇ ਹੋਏ ਨਿਢਾਲ ਹੋ ਕੇ ਦੋਵੇਂ ਮਹਾਨ ਹਸਤੀਆਂ ਧਰਤੀ ਤੇ ਡਿੱਗੀਆਂ ਨੇ, ਭਾਵ ਕੇ ਬੇਹੋਸ਼ੀ ਦੀ ਹਾਲਤ ਪਏ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਰਹਿਮਤ ਹੋਈ, ਰਹਿਮਤ ਨਜ਼ਰ ਹੋਈ, ਮਿਹਰ ਹੋਈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪ ਉੱਥੇ ਪ੍ਰਗਟ ਹੋਏ ਨੇ, ਪ੍ਰਤੱਖ ਦਰਸ਼ਨ ਦਿੱਤੇ ਤੇ ਦੋਹਾਂ ਦੇ ਕੰਧਿਆਂ ਦੇ ਹੱਥ ਫੇਰਿਆ ਉਠਾਇਆ ਤੇ ਭੋਜਨ ਨੂੰ ਭੋਗ ਲਗਾਉਣਾ ਕੀਤਾ ਤੇ ਪ੍ਰਸ਼ਾਦ ਛਕਿਆ ਤੇ ਸੀਤ ਪ੍ਰਸ਼ਾਦ ਫਿਰ ਇਹਨਾਂ ਗੁਰਸਿੱਖਾਂ ਨੇ ਛਕਣਾ ਕੀਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਨਮੁਖ ਹੋ ਕੇ ਪ੍ਰਸ਼ਾਦ ਛਕਦੇ ਨੇ, ਨਾਲ ਕੋਈ ਬਚਨ ਕੀਤੇ ਨੇ। ਜਵੰਦ ਸਿੰਘ ਜੀ ਮੰਗੋ, ਕੀ ਮੰਗਦੇ ਹੋ? ਜੋ ਮੰਗੋਗੇ ਤੁਹਾਨੂੰ ਪ੍ਰਾਪਤ ਹੋਵੇਗਾ। ਕਹਿੰਦੇ ਕਿ ਮਹਾਂਪੁਰਸ਼ਾਂ ਨੇ ਬਚਨ ਕੀਤਾ, ਸਤਿਗੁਰੂ ਕਿਰਪਾ ਕਰੋ ਜਿਸ ਵਕਤ ਅਸੀਂ ਕੀਰਤਨ ਕਰਦੇ ਹੋਈਏ ਉਸ ਵਕਤ ਤੁਸੀਂ ਸਾਡੇ ਅੰਗ ਸੰਗ ਹੋਵੋ, ਵਿੱਚ ਆਪ ਹੋ ਕੇ ਵਰਤੋ। ਸਤਿਗੁਰੂ ਜੀ ਨੇ ਕਿਹਾ ਕਿ ਇਸ ਤਰ੍ਹਾਂ ਹੀ ਹੋਵੇਗਾ, ਅਸੀਂ ਤੁਹਾਡੇ ਅੰਗ ਸੰਗ ਹੋਵਾਂਗੇ। ਤੇ ਜਦੋਂ ਬਾਬਾ ਆਨੰਦ ਸਿੰਘ ਸਾਹਿਬ ਜੀ ਦੀ ਵਾਰੀ ਆਈ, ਪੁੱਛ ਕੀਤੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਤੁਸੀਂ ਕੀ ਮੰਗਦੇ ਹੋ? ਤੇ ਕਹਿਣਗੇ, ਸਤਿਗੁਰੂ ਮੈਨੂੰ ਤੂੰ ਹਮੇਸ਼ਾ ਹੀ ਤੁਸੀਂ ਅੰਗ ਸੰਗ ਰਹਿਣੇ ਚਾਹੀਦੇ ਹੋ, ਸਤਨਾਮ ਸ੍ਰੀ ਵਾਹਿਗੁਰੂ, ਹਮੇਸ਼ਾ ਹੀ ਅੱਠੋ ਪਹਿਰ ਅੰਗ ਸੰਗ ਰਹਿਣਾ। ਇਹ ਐਸੀਆਂ ਬਰਕਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀਆਂ। ਆਓ ਜਿਵੇਂ ਇਹਨਾਂ ਪ੍ਰੇਮੀਆਂ ਨੇ ਪਿਆਰ ਵੇਖ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਨਮਨ ਹੋ ਕੇ ਥਾਲ ਨੂੰ ਭੋਗ ਲਗਾਉਂਦੇ ਨੇ, ਪ੍ਰਸ਼ਾਦ ਛਕਦੇ ਨੇ, ਉਸ ਵੇਲੇ ਦੀ ਕਵਿਤਾ ਇਹ ਮਿਲਦੀ ਹੈ। ਬਾਬਾ ਆਨੰਦ ਸਿੰਘ ਜੀ ਐਸੀ ਰੂ ਦਰਗਾਹੀ ਸੀ, ਸਿਮਰਨ ਕਰਕੇ ਜਿਨ੍ਹਾਂ ਨੇ ਰੂ ਸੁਰਤ ਟਿਕਾਈ ਸੀ, ਸਿਮਰਨ ਕਰਕੇ ਜਿਨ੍ਹਾਂ ਨੇ ਰੂ ਸੁਰਤ ਟਿਕਾਈ ਸੀ, ਗੁਰੂ ਨਾਨਕ ਜੀ ਦੇ ਸੋਹਲੇ ਗਾਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਸਹਿਜਣ ਮਾਰ ਸਮਾਧੀ ਹਿਰਦੇ ਨਾਮ ਤਿਆ ਕੇ ਤੇ, ਕਦੋਂ ਸਮਾਧੀ ਖੋਲਣ ਗੁਰ ਨੂੰ ਭੋਗ ਲਗਾ ਕੇ ਤੇ, ਕਦੋਂ ਸਮਾਧੀ ਖੋਲਣ ਗੁਰ ਨੂੰ ਭੋਗ ਲਗਾ ਕੇ ਤੇ, ਅੰਮ੍ਰਿਤਸਰ ਸਰੋਵਰ ਦੇ ਵਿੱਚ ਚੁੱਪੀਆਂ ਲਾਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਕਰਨ ਪ੍ਰੇਮ ਭਿਜੇ ਨਿਤ ਗੁਰੂ ਪਿਆਰੇ ਦੇ, ਹੋਣੀ ਅਧੂਰੇ ਕਾਜ ਸੰਪੂਰਨ ਗੁਰ ਸਤਕਾਰੇ ਦੇ, ਹੋਣੀ ਅਧੂਰੇ ਕਾਜ ਸੰਪੂਰਨ ਗੁਰ ਸਤਕਾਰੇ ਦੇ, ਪ੍ਰੇਮ ਚ ਮਾਰ ਸਮਾਧੀ, ਪ੍ਰੇਮ ਚ ਮਾਰ ਸਮਾਧੀ ਇੱਕ ਸਰ ਜਦੋਂ ਤੇ ਆਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਸਨਮੁਖ ਮੈਂ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ, ਸਾਂਝ ਗੁਰਾਂ ਸੰਗ ਪਾ ਕੇ ਸਭ ਔਗਣ ਵਸ ਕੀਤੇ ਸੀ, ਹਰ ਸਿਮਰਨ ਤੋਂ ਬਿਨਾਂ ਸੁਵਾਸ ਕਦੇ ਨਾ ਬੀਤੇ ਸੀ, ਹਰ ਸਿਮਰਨ ਤੋਂ ਬਾਅਦ ਸੁਵਾਸ ਕਦੇ ਨਾ ਬੀਤੇ ਸੀ, ਗੁਰੂ ਨਾਨਕ ਦੀਆਂ ਖੁਸ਼ੀਆਂ ਪਾਉਂਦੇ ਜਦ ਵੀ ਚਾਹੁੰਦੇ ਸੀ,
ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਹਰ ਹਰ ਕਰਦੀ ਰਸਨਾ ਰੂਪ ਹਰੀ ਦਾ ਹੋ ਗਏ ਸੀ ਉਪਕਾਰਾਂ ਦੇ ਚਾਨਣ ਵਾਂਗ ਹਨੇਰਾ ਢੋ ਗਏ ਸੀ ਉਪਕਾਰਾਂ ਦੇ ਚਾਨਣ ਵਾਂਗ ਹਨੇਰਾ ਢੋ ਗਏ ਸੀ ਭਲਾ ਕਰੋ ਸਰਬੱਤ ਦਾ ਇਹ ਆਵਾਜ਼ ਗਜਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਲਾ ਭੋਗ ਹਰ ਰਾਏ ਦੀਆਂ ਜਦ ਪੰਗਤੀਆਂ ਪੜਦੇ ਸੀ ਧੰਨ ਸਤਿਗੁਰੂ ਨਾਨਕ ਆਣ ਸਾਹਮਣੇ ਖੜਦੇ ਸੀ ਧੰਨ ਸਤਿਗੁਰੂ ਨਾਨਕ ਆਣ ਸਾਹਮਣੇ ਖੜਦੇ ਸੀ ਛਕੋ ਪ੍ਰੇਮ ਚ ਸਤਿਗੁਰੂ ਜੀ ਬਾਬੇ ਫਰਮਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਨਾਲ ਪਰੋਸਿਆ ਜਦੋਂ ਗੁਰਾਂ ਦੇ ਮੂਹਰੇ ਧਰਦੇ ਸੀ ਸਤਿਗੁਰ ਬਾਬਾ ਜੀ ਦੀਆਂ ਖੁਸ਼ੀਆਂ ਪੂਰੀਆਂ ਕਰਦੇ ਸੀ ਸਤਿਗੁਰ ਬਾਬਾ ਜੀ ਦੀਆਂ ਖੁਸ਼ੀਆਂ ਪੂਰੀਆਂ ਕਰਦੇ ਸੀ ਆਣ ਸੀਤ ਪ੍ਰਸਾਦ ਸੰਗਤ ਵਿੱਚ ਨਿਤ ਵਰਤਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਮਨ ਨਿਰਮਲ ਕਰਦੇ ਦਰਸ਼ਨ ਦੇ ਕਰਕੇ ਤਰ ਜੈ ਹੀਰਾ ਮੰਨਾ ਦਿਲ ਨਜ਼ਰਾਂ ਨੇ ਤਰ ਤਰ ਕੇ ਤਰ ਜੈ ਹੀਰਾ ਮੰਨਾ ਦਿਲ ਨਜ਼ਰਾਂ ਨੇ ਤਰ ਤਰ ਕੇ ਮਹਾਂਪੁਰਖ ਨਾਲ ਸੰਗੀ ਪਰ ਉਪਕਾਰ ਕਮਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਸਨਮੁਖ ਬੈ ਗੁਰੂ ਨਾਨਕ ਜੀ ਨੂੰ ਭੋਗ ਲਗਾਉਂਦੇ ਸੀ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਭੋਗ ਲਗਾਉਣਾ ਤੇ ਫਿਰ ਆਪ ਪ੍ਰਸ਼ਾਦਾ ਛਕਣਾ ਤੇ ਸੰਗਤਾਂ ਵਿੱਚ ਵਰਤਾਉਣਾ ਇਸੇ ਤਰ੍ਹਾਂ ਰੋਜ ਦਾ ਨਿਤ ਨੇਮ ਬਣ ਗਿਆ ਕਰਮ ਬਣ ਗਿਆ ਕਈ ਵਾਰ ਜਦੋਂ ਮਨ ਬਿਰਤੀ ਇਕਾਗਰ ਹੋ ਕੇ ਜੁੜ ਜਾਣੀ ਉਸ ਪਰਮੇਸ਼ਰ ਦੇ ਨਾਲ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਰਨਾਂ ਦੇ ਵਿੱਚ ਤੇ ਕਈ ਵਾਰ ਫਿਰ ਇਸੇ ਤਰ੍ਹਾਂ ਸਾਕਸ਼ਾਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਿਹਦੇ ਸਨਮੁਖ ਬੈਠ ਕੇ ਤੇ ਆਪ ਭੋਗ ਲਵਾਉਂਦੇ ਸਨ ਬਾਬਾ ਨੰਦ ਸਿੰਘ ਸਾਹਿਬ ਜੀ ਐਸੀ ਕਿਰਪਾ ਰਹਿਮਤ ਹੋ ਗਈ ਹੁਣ ਜਿਵੇਂ ਜਿਵੇਂ ਹੁਕਮ ਲੱਗਿਆ ਸੀ ਜਿਵੇਂ ਸੇਵਾ ਲੱਗੀ ਬਾਬਾ ਜਵੰਦ ਸਿੰਘ ਜੀ ਉਹ ਵੀ ਕੀਰਤਨ ਦੀ ਸੇਵਾ ਨਿਭਾਉਂਦੇ ਰਹੇ ਧੰਨ ਧੰਨ ਬਾਬਾ ਨੰਦ ਸਿੰਘ ਸਾਹਿਬ ਜੀ ਫਿਰ ਫਿਰੋਜ਼ਪੁਰ ਤੋਂ ਵਾਪਸ ਇੱਥੇ ਨਾਨਕਸਰ ਕਲੇਰਾਂ ਦੀ ਧਰਤੀ ਤੇ ਆਉਣ ਪਹੁੰਚੇ ਜਦੋਂ ਇੱਥੇ ਆਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਨਜ਼ਦੀਕ ਆਇਆ ਜਾਣ ਕੇ ਸਮਾਗਮ ਹੋਇਆ ਜੋ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਹੋਇਆ ਇਹ ਪ੍ਰਭ ਆਇਆ ਤੇ ਬਾਬਾ ਜੀਆਂ ਨੇ ਬੜੇ ਪਿਆਰ ਸਤਿਕਾਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਆਗਮਨ ਪੁਰਬ ਨੂੰ ਮਨਾਇਆ ਬੜੇ ਪਿਆਰ ਦੇ ਨਾਲ ਕੀਰਤਨ ਕੀਤਾ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜੋੜਿਆ ਜਿੱਥੇ ਆਪ ਅੰਮ੍ਰਿਤ ਸਰੋਵਰ ਦੇ ਵਿੱਚ ਟੁੱਬੀਆਂ ਲਾਉਂਦੇ ਸਨ ਉੱਥੇ ਸਿੱਖ ਸੰਗਤਾਂ ਨੂੰ ਵੀ ਟੁੱਬੀਆਂ ਲਵਾਉਂਦੇ ਨੇ ਕਿਉਂਕਿ ਬਾਣੀ ਇੱਕ ਅੰਮ੍ਰਿਤ ਸਰੋਵਰ ਹੈ ਬਾਣੀ ਗੁਰੂ ਗੁਰੂ ਹਾ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ ਇਹ ਗੁਰੂ ਦੀ ਬਾਣੀ ਦੀ ਮਹਿਮਾ ਹੈ ਇਹ ਗੁਰੂ ਦੀ ਬਾਣੀ ਅੰਮ੍ਰਿਤ ਰੂਪੀ ਹੈ ਇਸ ਅੰਮ੍ਰਿਤ ਰੂਪੀ ਬਾਣੀ ਨੂੰ ਪੜ੍ਹ ਕੇ ਇਸ ਅੰਮ੍ਰਿਤ ਰੂਪੀ ਬਾਣੀ ਦੇ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਜਾ ਕੇ ਕਹਿੰਦੇ ਕਿ ਬਾਬਾ ਨੰਦ ਸਿੰਘ ਸਾਹਿਬ ਜੀ ਜਦੋਂ ਸੰਗਤਾਂ ਦੇ ਨਾਲ ਸੰਗਤਾਂ ਨੂੰ ਉਸ ਪ੍ਰਭੂ ਦੇ ਨਾਮ ਦੇ ਨਾਲ ਜੋੜਦੇ
ऐसे भिज जांदे ऐसे प्रभु लीन हो जांदे ते फिर प्यार विच पड़दे हुंदे लव भोग हर राए हुण लव भोग हर राए। ਇਹ ਸ਼ਬਦ ਉਹਨਾਂ ਚਿਰ ਉਚਾਰਦੇ ਰਹਿੰਦੇ ਜਦੋਂ ਤੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪ ਆਣ ਕੇ ਭੋਗ ਨਾ ਲਗਾਉਂਦੇ। ਚਾਨਣ ਸੀ, ਗਿਆਨ ਸੀ, ਉਹ ਅੱਖ ਜਿਹੜੀ ਸੀ ਵੇਖਣ ਵਾਲੀ ਪ੍ਰਾਪਤ ਹੋ ਚੁੱਕੀ ਸੀ, ਜਿਸ ਅੱਖ ਦੇ ਨਾਲ ਉਸ ਪਰਮੇਸ਼ਰ ਨੂੰ ਤੱਕਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆ ਕੇ ਭੋਗ ਲਗਾਉਣਾ ਤੇ ਫਿਰ ਉੱਥੇ ਹੀ ਗੁਰਬਾਣੀ ਦੇ ਕੀਰਤਨ ਦਾ ਭੋਗ ਪਾ ਦੇਣਾ। ਫਿਰ ਬਸ ਇੱਥੇ ਹੀ ਨਹੀਂ, ਉਸ ਦਿਨ ਤੋਂ ਇਹ ਪੂਰਨਮਾਸ਼ੀ ਦਾ ਮੇਨ ਦਿਹਾੜਾ ਜਿਹੜਾ ਬਾਬਿਆਂ ਜੀਆਂ ਨੇ ਬੜੇ ਪਿਆਰ ਸਤਿਕਾਰ ਸਹਿਤ ਮਨਾਉਣਾ ਆਰੰਭ ਕਰ ਦਿੱਤਾ। ਬਾਣੀ ਚੱਲਦੀ ਰਹਿਣੀ, ਲੜੀ ਚੱਲਦੀ ਰਹਿਣੀ, ਗੁਰਬਾਣੀ ਦੇ ਪਾਠ ਚੱਲਦੇ ਰਹਿਣੇ, ਬਾਬਾ ਜੀ ਦੇ ਸੰਤਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ, ਗੁਰੂ ਨਾਨਕ ਦੇ ਸੱਚੇ ਸੁੱਚੇ ਪ੍ਰਚਾਰ ਦਾ ਹੋਕਾ ਦੇਣਾ। ਕਿਉਂਕਿ ਉਦੋਂ ਪਾਕਿਸਤਾਨ ਤੇ ਹਿੰਦੁਸਤਾਨ ਵੱਖ ਨਹੀਂ ਸੀ, ਇਕੱਠਾ ਹੀ ਹੈ। ਬੜੇ ਦੂਰ ਦੂਰ ਦਾ ਦੇਸ਼ ਸਾਂਤਰਾਂ ਦੇ ਵਿੱਚ ਬਾਬਾ ਜੀ ਨੇ ਜਾ ਕੇ ਗੁਰੂ ਨਾਨਕ ਦੀ ਬਾਣੀ ਦਾ ਹੋਕਾ ਦੇਣਾ ਕੀਤਾ। ਜਿਹੜੇ ਆਪ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋਏ ਤੇ ਕਿਵੇਂ ਸੰਸਾਰ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜ ਰਹੇ ਨੇ, ਗੁਰਬਾਣੀ ਨਾਲ ਜੋੜ ਰਹੇ ਨੇ, ਇਹ ਕਵਿਤਾ ਇਹ ਬਿੰਦੀ ਜਾਂਦੀ ਹੈ। ਇਸ ਤੋਂ ਪਹਿਲਾਂ ਸਮਾਪਤੀ ਹੈ, ਅਵਸਰ ਸੀ ਨੰਦ ਸਿੰਘ ਜੀ ਪਿਆਰੇ ਜਿੰਨਾ ਦੀ ਤਨ ਕਮਾਈ ਸਿਮਰਨ ਦੀ ਜੁਗਤੀ ਜਿੰਨਾ ਸਭ ਦੁਨੀਆ ਨੂੰ ਸਮਝਾਈ ਦਿਲ ਬਦਲ ਦਿੱਤੇ ਮਹਾਂਪੁਰਸ਼ਾ ਇਸ ਪਰੇ ਸਪੇਰਾ ਵਾਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵਾਲੇ ਸੀ ਨੰਦ ਸਿੰਘ ਜੀ ਪਿਆਰੇ ਜਿੰਨਾ ਦੀ ਤਨ ਕਮਾਈ ਸਿਮਰਨ ਦੀ ਜੁਗਤੀ ਜਿੰਨਾ ਸਭ ਦੁਨੀਆ ਨੂੰ ਸਮਝਾਈ ਦਿਲ ਬਦਲ ਦਿੱਤੇ ਮਹਾਂਪੁਰਸ਼ਾ ਇਸ ਪਰੇ ਸਪੀਰਾ ਵਾਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵਾਲੇ ਗੁਣ ਗਾ ਕੇ ਤੇ ਸਮਝਾ ਕੇ ਗੁਣ ਗਾ ਕੇ ਤੇ ਸਮਝਾ ਕੇ ਗੁਣ ਗਾ ਕੇ ਤੇ ਸਮਝਾ ਕੇ ਭੁੱਲਿਆ ਜਗ ਰਾਹੇ ਪਾਇਆ ਸੀ ਸਾਰਾ ਜੀਵਨ ਉਨਾ ਹੈ ਪਰੀ ਉਪਕਾਰ ਲਿਲਾਇਆ ਹੈ ਸਾਧੂ ਰਾਮ ਪਿਆਰੇ ਕੰਮ ਕਰਨ ਦਲੇਰਾ ਵੱਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵੱਲੇ ਵੀ ਜਾ ਕੇ ਪੈਂਦੇ ਉੱਥੇ ਲੱਗ ਜਾਂਦੇ ਮੇਲੇ ਉਹ ਕਹਿੰਦੇ ਸੱਚਖੰਡ ਜਾਣਾ ਜੋ ਸੁਰਤ ਸ਼ਬਦ ਵਿੱਚ ਖੇਲੇ ਦੁਨੀਆ ਨੂੰ ਤਾਰਨ ਵੱਲੇ ਦੁਨੀਆ ਨੂੰ ਤਾਰਨ ਖਾਤਰ ਕੰਮ ਕਰਨ ਪਲੇਰਾ ਵੱਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵੱਲੇ ਵੀ ਸੰਗਤ ਕੀਤੀ ਉਹ ਭਵ ਸਾਗਰ ਤਰ ਗਿਆ ਸਤ ਬਚਨ ਕਮਾਇਆ ਜਿਸ ਸੁਣੇ ਉਹ ਸਫਲਾ ਜੀਵਨ ਕਰ ਗਿਆ ਸ਼ਬਦ ਨਾਲ ਮਨ ਜੋੜੇ ਜੋ ਹੀਰਾ ਫੇਰਾ ਵੱਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵੱਲੇ ਸ੍ਰੀ ਗੁਰੂ ਜਿਨ੍ਹਾਂ ਦੀ ਬਾਣੀ ਬੇਸੁਰਤ ਜਿਨ੍ਹਾਂ ਦੀ ਚੱਲੀ ਸੀ ਗੁਰੂ ਜਿਨ੍ਹਾਂ ਦੀ ਬਾਣੀ ਬੇਸੁਰਤ ਜਿਨ੍ਹਾਂ ਦੀ ਚੇਲੀ ਸੁਰਤੀ ਗੁਰ ਚਰਨੀ ਲਾਈ ਭਟਕਣ ਨਾ ਦਿੱਤੀ ਵੇਲੀ ਨਿਤ ਗਿਆਨ ਦੀ ਕਰਨ ਵਿਛਾਈ ਚੁੱਕ ਪੱਟ ਪਲੇਰਾ ਵੱਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵੱਲੇ ਭਗਤੀ ਤੋਂ ਸ਼ਕਤੀ ਲੈ ਕੇ ਸੰਸਾਰ ਪਲੇ ਲਈ ਵੰਡੀ ਦਰਸ਼ਨ ਦਾ ਦੇ ਕੇ ਛੱਟਾ ਹੋ ਮੈਂ ਅਗ ਕੀਤੀ ਠੰਡੀ ਅੰਗ ਦਾ ਛੰਡ ਹੋਏ ਬਰਾਬਰ ਹਉਮੈ ਦੀ ਚੇਰਾ ਵੱਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵੱਲੇ ਮਸਤਾਂ ਨੂੰ ਮਾਣ ਦਵਾਇਆ
ਮਸਤਾ ਨੂੰ ਮਾਣ ਦਵਾਇਆ ਜਰਨੈਲ ਹੈਂਕੜੀ ਟਾਕੇ ਨਿਰਮਲ ਦਿਲ ਬਣਿਆ ਹੀਰਾ ਉਹਨਾਂ ਦੇ ਬਚਨ ਕਮਾ ਕੇ ਮਹਾਂਪੁਰਖ ਅਮਰ ਸਿੰਘ ਅੱਜ ਵੀ ਦਿਲ ਰੱਖਣ ਸਮੇਰਾ ਵਾਲੇ ਸ੍ਰੀ ਗੁਰੂ ਨਾਨਕ ਦਰ ਪਹੁੰਚੇ ਮਹਾਂਪੁਰਸ਼ ਕਲੇਰਾ ਵਾਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸਿੱਧ ਜੋਗੇ ਨੇ ਪੁੱਛ ਕੀਤੀ ਕਿ ਤੁਹਾਡਾ ਗੁਰੂ ਕੌਣ ਹੈ, ਗੁਰੂ ਕੌਣ ਹੈ, ਤੁਸੀਂ ਚੇਲੇ ਕਿਹਦੇ? ਤੇ ਸਤਿਗੁਰਾਂ ਨੇ ਬਚਨ ਕੀਤਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਨੂੰ ਗੁਰੂ ਬਣਾਇਆ ਤੇ ਸੁਰਤ ਦੀ ਜਿਹੜੀ ਧੁਨ ਹੈ ਉਸ ਨੂੰ ਚੇਲਾ ਬਣਾਉਣਾ। ਇਸੇ ਤਰ੍ਹਾਂ ਮਹਾਂਪੁਰਖਾਂ ਨੇ ਵੀ ਬਾਣੀ ਨੂੰ ਗੁਰੂ ਮੰਨਿਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਬਾਣੀ ਨੂੰ ਗੁਰੂ ਮੰਨਿਆ ਤੇ ਫਿਰ ਇੱਕ ਓਟ ਅਕਾਲ ਪੁਰਖ ਵਾਹਿਗੁਰੂ ਦੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਆਸਰਾ, ਓਟ ਆਸਰਾ ਲੈ ਕਰਕੇ ਦੁਨੀਆਂ ਦੇ ਵਿੱਚ ਪ੍ਰਚਾਰ ਕੀਤਾ। ਭੁੱਲੇ ਹੋਏ ਭਟਕੇ ਹੋਏ ਲੋਕਾਂ ਨੂੰ ਸਿੱਧੇ ਮਾਰਗ ਤੇ ਪਾਉਣਾ ਕੀਤਾ, ਜਿਨ੍ਹਾਂ ਨੇ ਅਨੇਕਾਂ ਹੀ ਅਗਾਂਹ ਸ਼ਾਖਾਵਾਂ ਤਿਆਰ ਕੀਤੀਆਂ। ਗੁਰੂ ਘਰ ਦੇ ਪ੍ਰੇਮੀ ਤਿਆਰ ਕੀਤੇ, ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕੁੰਦਨ ਸਿੰਘ ਸਾਹਿਬ ਜੀ, ਔਰ ਅੱਜ ਵੀ ਸਾਡੇ ਵਿੱਚ ਬੜੇ ਪਿਆਰਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਜਿਵੇਂ ਇਲਮ ਦਾ ਔਖਾ ਉਸਤਾਦ ਹੋਣਾ, ਕਹਿਰਾ ਵਾਂਗ ਗੁਲਾਮੀ ਦੇ ਪਿੰਜਰੇ ਚੋ ਔਖਾ ਬੁਲਬੁਲਾ ਤਾਈ ਆਜ਼ਾਦ ਹੋਣਾ, ਸੁੱਖ ਗ੍ਰਸਤ ਦਾ ਛੱਡਣਾ ਬੜਾ ਔਖਾ, ਦੇਸ਼ ਵਾਸ ਤੇ ਮਿਟਣਾ ਬਰਬਾਦ ਹੋਣਾ, ਗੱਲਾਂ ਸਾਰੀਆਂ ਔਖੀਆਂ ਖਾਲਸਾ ਜੀ ਐ ਪ੍ਰਸਾਪਾ ਤੋਂ ਔਖਾ ਏ ਸਾਧ ਹੋਣਾ। ਜਿਹੜੀਆਂ ਗੱਲਾਂ ਸਰਵਣ ਕੀਤੀਆਂ ਨੇ ਸਾਰੀਆਂ ਔਖੀਆਂ ਨੇ, ਭਾਵੇਂ ਸਾਰੀਆਂ ਔਖੇ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਔਖਾ ਇੱਕ ਸਾਧ ਹੋਣਾ। ਸਾਧ ਹੋਣਾ ਮਨ ਨੂੰ ਮਾਰ ਲੈਣਾ, ਪੰਜ ਵਿਕਾਰ ਮਾਰ ਲੈਣੇ, ਇਹ ਐਸਾ ਹੈ ਸਾਧੂ ਦੀ ਬਿਰਤੀ। ਤੇ ਅੱਜ ਵੀ ਸਾਡੇ ਵਿੱਚ ਵਿਚਰ ਕੇ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਪੁੱਛੋ ਮੰਡੀ ਵਾਲੇ, ਜਿਹੜੇ ਕੱਲ ਰੋਜ਼ ਇੱਥੇ ਪਹੁੰਚ ਕੇ ਸਿੱਖ ਸੰਗਤਾਂ ਨੂੰ ਬਾਣੀ ਨਾਲ ਜੋੜ ਰਹੇ ਨੇ, ਅੱਜ ਵੀ ਜੋੜਨਾ, ਬੜੇ ਪਿਆਰ ਵਾਲੀ ਰੂਹ ਜਿਵੇਂ ਕਿ ਸੰਗਤਾਂ ਨਾਮ ਬਾਣੀ ਨਾਲ ਜੋੜ ਰਹੇ ਨੇ, ਔਰ ਸਾਡੇ ਬਹੁਤ ਹੀ ਅਤਿ ਸਤਿਕਾਰਯੋਗ ਹਰਮਨ ਪਿਆਰੇ ਬਾਬਾ ਪ੍ਰਤਾਪ ਸਿੰਘ ਜੀ, ਜਿਹੜੇ ਕਿ ਸਮੇਂ ਸਮੇਂ ਅਨੁਸਾਰ ਇਹ ਸਮਾਗਮ ਰੱਖ ਕੇ ਤੇ ਚੰਗੇ ਚੰਗੇ ਬੁਲਾਰੇ ਇੱਥੇ ਬੁਲਾ ਕੇ ਆਪ ਸਿੱਖ ਸੰਗਤਾਂ ਨੂੰ ਗੁਰੂ ਦੀ ਬਾਣੀ ਨਾਲ ਜੋੜ ਰਹੇ ਨੇ, ਗੁਰੂ ਚਰਨਾਂ ਨਾਲ ਜੋੜਨਾ, ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਭੁਚੰਗੀ ਦੱਸ ਰਿਹਾ ਸੀ ਕਿ ਲਗਭਗ ਇਸ ਵਕਤ 150 ਤੋਂ ਉੱਤੇ ਠਾਠ ਜਿਹੜੀ ਹੈ ਇਸ ਸੰਸਾਰ ਦੇ ਵਿੱਚ, ਇਹ ਮਹਾਂਪੁਰਖਾਂ ਜਿਹੜੀ ਮਰਿਆਦਾ ਚਲਾਈ ਹੋਈ ਹੈ ਉਸ ਮਰਿਆਦਾ ਚੱਲ ਰਹੀ ਹੈ। ਸਤਿਗੁਰੂ ਦੀ ਕਿਰਪਾ ਰਹਿਮਤ ਬਖਸ਼ਿਸ਼ ਕਰਨ, ਨਾਨਕ ਸਾਹਿਬ ਠਾਠ ਗਜਰੋਲਾ ਵਿਖੇ ਇਹ ਸਾਲਾਨਾ ਸਮਾਗਮ ਮੁੱਖ ਰੱਖਦੇ ਹਾਂ। ਮਹਾਂਪੁਰਖਾਂ ਲੱਗੇ ਹੁਕਮ ਅਨੁਸਾਰ ਇਹ ਹਾਜ਼ਰੀ ਭਰੀ ਹੈ, ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਸਮੁੱਚੀਆਂ ਸਾਧ ਸੰਗਤਾਂ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਦੂਰ ਤੋਂ ਸਿੱਖ ਸੰਗਤਾਂ ਪਹੁੰਚੀਆਂ ਨੇ, ਸਾਡੇ ਸਤਿਕਾਰਯੋਗ ਪ੍ਰਤਾਪ ਸਿੰਘ ਜੀ ਹਲਦਵਾਨੀ ਖੇਤਰ ਤੋਂ ਉਹੀ ਪਹੁੰਚੇ ਨੇ, ਭਾਈ ਮੋਹਨ ਸਿੰਘ ਜੀ, ਹੋਰ ਪਤਵੰਤੇ ਸੱਜਣ ਨਾਮ ਸਤਿਗੁਰੂ ਜੀ ਆਪ ਜਾਣਦੇ ਨੇ, ਧੰਨਵਾਦ। ਸਮੁੱਚੀਆਂ ਸਾਧ ਸੰਗਤਾਂ ਦਾ ਸਤਿਕਾਰ ਜੋ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਜਿਹੜੇ ਆਹ ਵੀ ਬੜੇ ਵਿਦਵਾਨ ਨੇ, ਕਥਾ ਵਾਚਕ ਨੇ, ਔਰ ਸਮਾਂ ਦੇਖ ਕੇ ਨਵਾਜਦੇ ਨੇ, ਬੜੇ ਪਿਆਰ ਨਾਲ ਸਟੇਜ ਦੀ ਸੇਵਾ ਨਿਭਾਉਂਦੇ ਨੇ, ਉਹਨਾਂ ਪਾਸੋਂ ਆਪ ਜੀ ਅਗਲਾ ਪ੍ਰੋਗਰਾਮ ਆਪ ਜੀ ਸਰਵਣ ਕਰੋਗੇ। ਸਵੇਰ ਦੇ ਦੀਵਾਨ ਦੇ ਵਿੱਚ ਜਿਵੇਂ ਮਹਾਂਪੁਰਖਾਂ ਵੱਲੋਂ ਹੁਕਮ ਹੋਵੇਗਾ, ਉਸੇ ਤਰ੍ਹਾਂ ਆਪ ਸਿੱਖ ਸੰਤ ਸੇਵਾ 'ਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਬਖਸ਼ੋ ਆਗਿਆ। ਸਮੁੱਚੇ ਆ ਵੀਰਾਂ ਦਾ ਜਿਹੜੇ ਕਿ ਲਾਈਵ ਕਾਸਟ ਕਰ ਰਹੇ ਨੇ, ਇਹ ਵਿਰਾਸਤ ਚੈਨਲ ਵਾਲੇ, ਅੰਮ੍ਰਿਤ ਗੁਰਬਾਣੀ ਚੈਨਲ ਵਾਲੇ, ਭੁੱਚੋ ਟੀਵੀ ਵਾਲੇ, ਇਹ ਸਾਰੇ ਜਿਹੜੇ ਚੈਨਲ ਟੀਵੀ ਦੁਆਰਾ, ਇਹ ਯੂਟਿਊਬ ਦੁਆਰਾ ਵੀ ਦਿਖਾਏ ਜਾ ਰਹੇ ਨੇ, ਸਾਡੇ ਇਹਨਾਂ ਵੀਰਾਂ ਚੜ੍ਹਦੀ ਕਲਾ ਬਖਸ਼ ਕਰਨ ਦਸਮੇਸ਼ ਸਾਊਂਡ ਵੀਰ, ਇਹ ਬੜੇ ਪਿਆਰ ਦੇ ਨਾਲ ਸੇਵਾ ਨਿਭਾਉਂਦੇ ਨੇ, ਬੜਾ ਸਾਊਂਡ ਚੜ੍ਹਦੀ ਕਲਾ ਦਾ, ਸਾਡੇ ਇਹਨਾਂ ਨੂੰ ਇਸ ਤਰ੍ਹਾਂ ਬਲ ਬਖਸ਼ਿਸ਼ ਕਰਨ। ਆਓ ਅਖੀਰੇ ਕੋਟਾਨ ਕੋਟ ਧੰਨਵਾਦ ਸਹਿਸੂ ਗ੍ਰੰਥ ਸਾਹਿਬ ਜੀ ਮਹਾਰਾਜ ਕਰਦਾ ਹੋਇਆ ਪਤੰਗੀਆਂ ਪਾਸੋਂ ਜਕਾਰਾ ਸਰਵਣ ਕਰੀਏ ਸਰ ਸਮਾਪਤੀ। ਸਤਿ ਸ੍ਰੀ ਅਕਾਲ ਬਾਜਾ ਵਾਲਿਓ।
सचियो सतगुरु रख ले पैर पवने दी लाज गुप्ता शहीदो सिंह सरबत सिंह साहब जी को सत श्री अकाल चिट्टिया बाजा वाले सचियो सतगुरु रख ले पैर पवने दी लाज देते फते पाठ की जीत खालसा वाहे गुरु जी की फतेह।